ਕਲੀਨ 15 ਮੀਨਸ ਕਿ ਉਹ ਫੂਡ ਆਈਟਮਸ ਜਿਹੜੀਆਂ ਤੁਸੀਂ ਨਾਨ ਆਰਗੈਨਿਕ ਵੀ ਖਰੀਦ ਸਕਦੇ ਹੋ। ਡਰਟੀ ਡਜ਼ਨ ਮੀਨਸ ਕਿ ਸਿਰਫ ਆਰਗੈਨਿਕ ਹੀ ਖਰੀਦੋ ਇਹਨਾਂ ਨੂੰ। when I think of dirty dozen ਜਾਂ clean 15 ਜਿਹੜੇ dirty dozen ਆ ਹਨਾ non organic ਤੇ sprays ਬਹੁਤ ਜ਼ਿਆਦਾ ਹੁੰਦੀ ਆ। A lot of cancers are linked to pesticides or sprays. There's so many young couples who are having a hard time getting pregnant. ਹੁਣ ਜਿਹੜੀ ਆਪਾਂ ਹਰੀਆਂ ਮਿਰਚਾਂ ਵਰਤਦੇ ਜਾਂ ਲਾਲ ਮਿਰਚ ਉਹ ਵੀ ਹਾਂਜੀ ਸਾਗ ਬਣਾਉਂਦੇ ਆ collard greens, mustard greens, spinach ਦਾ cantaloupe, mangoes, watermelon ਤੇ sweet potatoes. Studies show 96% of pesticides on the outside ਜਿਹੜੀ ਫਿਲਮ ਹੁੰਦੀ ਆ ਆਪਾਂ ਸਬਜ਼ੀ ਪਹਿਲਾਂ ਕੱਟ ਲੈਂਦੇ ਫਿਰ ਹਾਂਜੀ ਫਿਰ ਵਾਸ਼ ਕਰਦੇ ਆ ਹਨਾ ਆਪਣੀ ਕਮਿਊਨਿਟੀ ਜਿੱਦਾਂ ਹੈਗਾ ਜਿਹੜੇ ਨਿਊਟ੍ਰੀਐਂਟਸ ਆਰਗੈਨਿਕ ਚ ਵੀ ਆ ਉਹ ਨਾਨ ਆਰਗੈਨਿਕ ਫਰੂਟ ਵਿੱਚ ਵੀ ਆ। we're living organs ਹਨਾ organisms, we should be eating living things, we should not be eating dead things। ਆ ਜਿਹੜੀ ਕਲੀਨ 15 ਤੇ ਡਰਟੀ ਡਜ਼ਨ ਹੈ ਜੀ ਇਹ ਲਿਸਟ ਸੁਣੀ ਬਹੁਤ ਵਾਰ ਆ ਕਿ ਇੱਕ ਲਿਸਟ ਬਣੀ ਹੋਈ ਆ। ਕਲੀਨ 15 ਮੀਨਸ ਕਿ ਉਹ ਫੂਡ ਆਈਟਮਸ ਜਿਹੜੀਆਂ ਤੁਸੀਂ ਨਾਨ ਆਰਗੈਨਿਕ ਵੀ ਖਰੀਦ ਸਕਦੇ ਹੋ। ਡਰਟੀ ਡਜ਼ਨ ਮੀਨਸ ਕਿ ਸਿਰਫ ਆਰਗੈਨਿਕ ਹੀ ਖਰੀਦੋ ਇਹਨਾਂ ਨੂੰ। ਹਾਂਜੀ ਉਹ ਟਰਾਈ ਕਰੋ ਆਰਗੈਨਿਕ ਖਰੀਦਣ ਦੀ। ਹਾਂਜੀ ਸੋ ਪਤਾ ਤਾਂ ਹੈ ਪਰ ਐਕਚੁਅਲੀ ਪਤਾ ਹੀ ਨਹੀਂ ਕਿ ਲਿਸਟ ਦੇ ਵਿੱਚ ਹੈ। ਹਾਂਜੀ ਹਾਂਜੀ ਉਹ ਲਿਸਟ ਤੇ ਆਪਾਂ ਬਾਅਦ ਚੋਂ ਆਉਂਦੇ ਆ। ਪਹਿਲਾਂ ਸਾਨੂੰ ਡਿਫਰੈਂਸ ਸਮਝਾਓ ਜੀ ਆਰਗੈਨਿਕ ਤੇ ਨਾਨ ਆਰਗੈਨਿਕ ਫੂਡ ਦਾ ਕੀ ਫਰਕ ਹੈ। ਸੋ ਹੁਣ ਜਦੋਂ ਆਪਣੀ ਫਾਰਮਿੰਗ ਹੁੰਦੀ ਹੈ ਜਾਂ ਪ੍ਰੋਡਿਊਸ ਉਗਦਾ ਉਹਦੇ 'ਤੇ ਸਪਰੇਜ਼ ਹੁੰਦੀਆਂ herbicides, insecticides, pesticides ਹੈ ਨਾ ਵੀ ਉਹ ਫਰੂਟ ਪੂਰਾ ਪਿਓਰ ਰਹੇ ਉਹਦੇ 'ਚ ਕੋਈ ਕੀੜਾ ਨਾ ਲੱਗ ਜਾਵੇ ਕੀੜਾ ਖਾਵੇ ਨਾ ਔਰ ਪਰਫੈਕਟ ਰਹੇ ਫਰੂਟ ਹੈ ਨਾ ਉਹਨੂੰ ਕੁਛ ਲੱਗੇ ਨਾ ਅਤੇ ਗਰੋ ਹੋਵੇ ਵੀਡਸ ਨਾ ਹੋਣ the fruit should be the best। ਸੋ ਜਿਹੜੀ ਔਰਗੈਨਿਕ ਅਤੇ ਨਾਨ ਔਰਗੈਨਿਕ 'ਤੇ ਸਪਰੇਜ਼ ਬਹੁਤ ਜ਼ਿਆਦਾ ਹੁੰਦੀ ਆ ਜਦੋਂ ਹਾਰਵੈਸਟ ਹੋਣ ਲੱਗਦੀ ਹੈ ਔਰ ਜਦੋਂ ਵੀ ਪ੍ਰੋਡਿਊਸ ਪਹਿਲਾਂ ਬੀਜਦਾ ਅਪ ਐਂਟਿਲ ਹਾਰਵੈਸਟ ਉਹਦੇ 'ਤੇ ਕੁਛ ਨਾ ਕੁਛ ਸਪਰੇਅ ਹੋਈ ਜਾਂਦੀ ਆ। ਜਿਹੜਾ ਔਰਗੈਨਿਕ ਆ ਉਹਦੇ 'ਤੇ ਵੀ ਸਪਰੇਜ਼ ਹੁੰਦੀ ਆ ਪਰ ਸਰਟਨ ਅਮਾਊਂਟ ਵਾਸਤੇ ਹੁੰਦੀ ਆ। ਸੋ ਜਿਹੜਾ ਔਰਗੈਨਿਕ ਫੂਡ ਆ ਉਹਦੇ 'ਤੇ ਵੀ ਸਪਰੇਅ ਹੁੰਦੀ ਪਰ ਉਨੀ ਨਹੀਂ ਹੁੰਦੀ ਜਿੰਨੀ ਨਾਨ ਔਰਗੈਨਿਕ 'ਤੇ ਹੁੰਦੀ ਆ। ਹਾਂਜੀ ਸੋ ਕੰਪੈਰੇਟਿਵਲੀ ਹੁਣ ਇਨਸੈਕਟੀਸਾਈਡ ਪੈਸਟੀਸਾਈਡਸ ਦੀ ਜੇ ਆਪਾਂ ਗੱਲ ਕਰੀਏ ਜੇ ਉਹ ਇਨਸੈਕਟਸ ਨੂੰ ਕਿਲ ਕਰ ਰਹੇ ਆ ਜਾਂ ਪੈਸਟਸ ਵਾਸਤੇ ਮਾੜੇ ਆ ਜਾਂ ਵੀਡਸ ਵਾਸਤੇ ਮਾੜੇ ਆ ਤਾਂ ਓਬਵੀਅਸਲੀ ਉਹ ਇਨਸਾਨਾਂ ਵਾਸਤੇ ਵੀ ਮਾੜੇ। ਹਾਂਜੀ ਅਤੇ ਜਿਹੜੇ ਸਪਰੇਅ ਕਰਦੇ ਆ ਫਾਰਮਸ ਦੇ ਵਿੱਚ ਉਹਨਾਂ ਨੂੰ ਪੂਰਾ ਪ੍ਰੋਟੈਕਟਿਵ ਗੀਅਰ ਪਾਉਣਾ ਪੈਂਦਾ। they're completely covered, they can't inhale it, they can't touch it, they're gloved up ਹੈ ਨਾ। ਸੋ ਤੁਸੀਂ ਇਮੈਜਿਨ ਕਰੋ and we eat it ਉਹੀ ਰੈਜ਼ੀਡਿਊ ਆਪਣੇ ਫਰੂਟ ਅਤੇ ਵੈਜੀਟੇਬਲਸ ਅਤੇ ਜਿਹੜੀ ਚੀਜ਼ it comes from like anything in produce we eat it then ਹੈ ਨਾ। ਹਾਂਜੀ ਸੋ ਉਹਦੇ 'ਤੇ ਫਿਲਮ ਹੋ ਜਾਂਦੀ ਆ ਫਰੂਟ ਦੇ ਉੱਤੇ ਲਾਈਕ ਇਫ ਯੂ ਲੁੱਕ ਐਟ ਐਨ ਐਪਲ ਤੁਸੀਂ ਐਪਲ ਲੈ ਕੇ ਆਉਂਦੇ ਆ ਹੈ ਨਾ ਉਹਦੇ 'ਤੇ ਫਿਲਮ ਨਹੀਂ ਹੁੰਦੀ ਥੋੜ੍ਹੀ ਜਿਹੀ ਯੂ ਕੈਨ ਫੀਲ ਇਟ। ਯੈਸ ਤੁਹਾਨੂੰ ਹੱਥ ਲਗਾਏ ਤੇ ਫੀਲ ਹੁੰਦਾ ਵੀ ਇਹਦੇ ਉੱਤੇ ਕੁਛ ਹੈਗਾ। ਹਾਂਜੀ ਸੋ ਉਹ ਪੈਸਟੀਸਾਈਡ ਹੀ ਹੁੰਦਾ ਇੱਕ ਤਰ੍ਹਾਂ ਦਾ। ਹੁਣ ਉਹ ਜੇ ਆਪਾਂ ਚੰਗੀ ਤਰ੍ਹਾਂ ਵਾਸ਼ ਨਹੀਂ ਕਰਾਂਗੇ ਆਪਣੀ ਬੋਡੀ 'ਚ ਹੀ ਜਾਣਾ ਅਤੇ ਆਪਣੀ ਬੋਡੀ ਨੂੰ ਕੈਮੀਕਲ ਕਰਕੇ ਆਪਣੀ ਬੋਡੀ ਨੂੰ ਹਾਰਮ ਹੋਊਗਾ। ਹਾਂਜੀ ਡਰਟੀ ਡਜ਼ਨ ਹਾਂਜੀ ਪਹਿਲਾਂ ਤਾਂ ਡਰਟੀ ਡਜ਼ਨ ਬਾਰੇ ਦੱਸੋ ਵੀ ਕਿਹੜੇ ਇਹੋ ਜਿਹੇ ਫੂਡ ਆਈਟਮਸ ਆ ਜਿਨ੍ਹਾਂ ਨੂੰ ਡਰਟੀ ਡਜ਼ਨ ਦੇ ਵਿੱਚ ਪਾਇਆ ਗਿਆ ਸੋ ਦੈਟ ਕਿ ਉਹਨਾਂ ਨੂੰ ਆਰਗੈਨਿਕ ਖਰੀਦਿਆ ਜਾਵੇ ਬੈਟਰ ਹੋਊਗਾ। ਹਾਂਜੀ ਸੋ when I think of dirty dozen ਜਾਂ clean 15 ਜਿਹੜੇ ਡਰਟੀ ਡਜ਼ਨ ਆ ਹੈ ਨਾ ਇਹਨਾਂ 'ਤੇ ਮੋਸਟਲੀ ਛਿਲਕ ਨਹੀਂ ਹੁੰਦੀ ਇਹ ਪੀਲ ਨਹੀਂ ਹੋ ਸਕਦੇ ਆਪਾਂ ਇਹਨਾਂ ਨੂੰ ਛਿਲ ਕੇ ਨਹੀਂ ਖਾ ਸਕਦੇ। ਸੋ ਜੇ ਆਪਾਂ ਹੁਣ ਦੇਖੀਏ ਸਟ੍ਰਾਬੇਰੀਜ਼ ਹੈ ਨਾ strawberries is the number one fruit that has the most pesticide sprayed on it ਕਿਉਂਕਿ ਉਹਨੂੰ ਬਹੁਤ ਛੇਤੀ ਪੈਰਾਸਾਈਟ ਲੱਗ ਜਾਂਦੀ ਆ ਨਹੀਂ ਤਾਂ ਖਰਾਬ ਬਹੁਤ ਛੇਤੀ ਹੁੰਦੀ ਆ। ਸੋ ਸਟ੍ਰਾਬੇਰੀ ਆਪਾਂ ਪੀਲ ਕਰਕੇ ਨਹੀਂ ਖਾ ਸਕਦੇ ਹੈ ਨਾ। ਸੋ ਦਿਸ ਇਜ਼ ਪਾਰਟ ਆਫ ਦ ਡਰਟੀ ਡਜ਼ਨ। ਸੋ ਸਟ੍ਰਾਬੇਰੀਜ਼ ਹੋ ਗਈਆਂ ਸਪਿਨਚ collard greens ਜਾਂ mustard greens। ਸੋ ਆਪਾਂ ਸਾਗ ਬਣਾਉਂਦੇ ਆ collard greens, mustard greens, spinach ਦਾ ਹੈ ਨਾ। ਜੇ ਆਪਾਂ ਇਹ ਵੀ ਨਾ ਔਰਗੈਨਿਕ ਲੈ ਕੇ ਆਈਏ ਜਾਂ ਚੰਗੀ ਤਰ੍ਹਾਂ ਵਾਸ਼ ਨਾ ਕਰੀਏ ਆਪਣੇ ਬੋਡੀ 'ਤੇ ਨੈਗੇਟਿਵ ਅਸਰ ਵੀ ਹੋ ਸਕਦਾ ਹੈ ਨਾ। nectarines, apples, grapes, bell peppers and even hot peppers। ਹੁਣ ਜਿਹੜੀ ਆਪਾਂ ਹਰੀਆਂ ਮਿਰਚਾਂ ਵਰਤਦੇ ਜਾਂ ਲਾਲ ਮਿਰਚ ਉਹ ਵੀ ਹਾਂਜੀ ਉਹਨਾਂ 'ਤੇ ਵੀ ਬਹੁਤ ਜ਼ਿਆਦਾ ਸਪਰੇਅ ਹੁੰਦੀ ਆ। cherries, peaches, pears, celery ਅਤੇ tomatoes ਇਹ ਸਾਰੇ ਡਰਟੀ ਡਜ਼ਨ ਆ। ਇਹਦਾ ਮਤਲਬ ਇਹ ਹੈ ਕਿ ਇਹਨਾਂ 'ਤੇ ਪੈਸਟੀਸਾਈਡ ਬਹੁਤ ਜ਼ਿਆਦਾ ਹੋਣਗੇ। ਜੇ ਲੈ ਸਕਦੇ ਹੋ ਤਾਂ ਆਰਗੈਨਿਕ ਖਰੀਦਿਓ। ਹਾਂਜੀ ਕਿਉਂਕਿ ਇਹਨਾਂ 'ਚੋਂ ਆਪਾਂ ਜ਼ਿਆਦਾ ਕੋਈ ਪੀਲ ਨਹੀਂ ਕਰ ਸਕਦੇ ਇਹਨਾਂ 'ਤੇ ਛਿਲਕ ਨਹੀਂ ਹੁੰਦੀ ਆਪਾਂ ਉੱਦਾਂ ਹੀ ਖਾਂਦੇ ਹਾਂ। ਹੁਣ ਸੈਲਰੀ ਦੇਖ ਲਓ ਆਪਾਂ ਕਿਹੜਾ ਉਹਨੂੰ ਛਿਲ ਕੇ ਖਾਂਦੇ ਹਾਂ ਆਪਾਂ ਉੱਦਾਂ ਹੀ ਖਾ ਲੈਂਦੇ ਹੈ ਨਾ ਕਿਉਂਕਿ ਉਹਦੇ 'ਤੇ ਸਕਿਨ ਐਕਸਟਰਾ ਨਹੀਂ ਹੁੰਦੀ। ਸੋ ਪੈਸਟੀਸਾਈਡਸ ਜਿਹੜਾ ਸਾਰਾ ਅਬਜ਼ੋਰਬ ਕੀਤਾ ਹੁੰਦਾ ਫਰੂਟ ਵਿੱਚ ਹੀ ਹੁੰਦਾ ਜਾਂ ਵੈਜੀਟੇਬਲ ਵਿੱਚ ਹੀ ਹੁੰਦਾ। ਹਾਂਜੀ ਟੋਮੇਟੋ ਵੀ ਗ੍ਰੇਪਸ ਵੀ ਦ ਹੋਲ ਲਿਸਟ। ਹਾਂਜੀ ਸੋ ਦੀਸ ਥਿੰਗਸ ਯੂ ਕੈਨਟ ਪੀਲ। ਜਿਹੜੇ ਇੱਦਾਂ ਦੇ ਹੁੰਦੇ ਜਿਹੜੇ ਪੀਲ ਕਰ ਸਕਦੇ ਆ ਉਹ ਭਾਵੇਂ ਤੁਸੀਂ ਔਰਗੈਨਿਕ ਖਰੀਦੋ ਜਾਂ ਨਾ ਖਰੀਦੋ ਇਟਸ ਫਾਈਨ ਕਿਉਂਕਿ ਉਹਨਾਂ ਦੀ ਛਿਲਕ ਲੈ ਜਾਂਦੀ ਆ ਮੋਸਟਲੀ ਜਿਹੜੇ ਪੈਸਟੀਸਾਈਡ ਹੁੰਦੇ ਆ ਫਿਰ ਉਹ ਛਿਲਕ 'ਚ ਰਹਿ ਜਾਂਦੇ ਆ। ਕਿਹੜੇ ਆ ਜੀ ਕਲੀਨ 15 ਲਿਸਟ ਵੀ ਦੱਸ ਦਿਓ। ਹਾਂਜੀ ਸੋ ਕਲੀਨ 15 ਵਿੱਚ ਆਵੋਕਾਡੋ ਆਉਂਦਾ
ਓਕੇ, ਉਹਦਾ ਛਿਲਕ ਲੈ ਜਾਣਾ। ਹਾਂਜੀ, ਛਿਲਕ ਬਿਲਕੁਲ ਲੈ ਜਾਣਾ। ਸਵੀਟ ਕੋਰਨ, ਉਹ ਵੀ ਉਹਦਾ ਛੱਲੀਆਂ ਦਾ ਹੁੰਦਾ ਹੈ ਨਾ, ਉਹ ਵੀ ਲੈ ਜਾਂਦਾ। ਪਾਈਨਐਪਲ, ਓਕੇ, ਅਨੀਅਨਸ, ਪਪਾਇਆ, ਸਵੀਟ ਪੀਸ। ਹੁਣ ਜਿਹੜੇ ਆਪਾਂ ਮਟਰ ਵਰਤਦੇ ਆ, ਪਰ ਉਹਨਾਂ ਨੇ ਸਿਰਫ ਲਿਖਿਆ ਹੋਇਆ ਜਿਹੜੇ ਫਰੋਜ਼ਨ ਆਉਂਦੇ ਆ ਉਹ ਹੀ ਕਲੀਨ 15 'ਚ ਇਨਕਲੂਡਡ ਆ। ਆਈ ਡੋਂਟ ਨੋ ਕਿੱਦਾਂ ਹਾਰਵੈਸਟ ਕਰਦੇ ਆ ਦੂਸਰੇ ਵਾਲੇ, ਬਟ ਸੋ ਮਟਰ ਜਿਹੜੇ ਆਪਾਂ ਸਬਜ਼ੀ 'ਚ ਪਾ ਲੈਂਦੇ। ਅਸਪੈਰਾਗਸ ਵੀ ਇਹਦੇ 'ਚ ਆਉਂਦੀ ਹੈ ਕਲੀਨ 15 ਦੇ ਵਿੱਚ। ਉਹਦੇ 'ਤੇ ਛਿਲਕ ਨਹੀਂ ਹੁੰਦੀ, ਪਰ ਆਈ ਡੋਂਟ ਥਿੰਕ ਉਹਦੇ 'ਤੇ ਸਪਰੇ ਜ਼ਿਆਦਾ ਹੁੰਦੀ ਆ। ਹਾਂਜੀ, ਹਨੀ ਡਿਊ, ਕੀਵੀ, ਕੈਬੇਜ, ਮਸ਼ਰੂਮਸ ਤੇ ਵੀ ਕਿਹੜਾ ਆਪਾਂ ਜ਼ਿਆਦਾ ਕੁਛ ਛਿਲਦੇ ਨਹੀਂ। ਹਾਂਜੀ, ਕੈਂਟਾਲੋਪ, ਮੈਂਗੋਜ਼, ਵਾਟਰਮੈਲਨ ਤੇ ਸਵੀਟ ਪੋਟੇਟੋਜ਼। ਸੋ ਜਿਹੜੇ ਕਲੀਨ 15 ਆ, ਜੇ ਨਾਨ ਆਰਗੈਨਿਕ ਵੀ ਤੁਸੀਂ ਲੈ ਰਹੇ ਹੋ, ਇਟਸ ਓਕੇ। ਹਾਂਜੀ, ਕਿਉਂਕਿ ਤੁਸੀਂ ਮੋਸਟਲੀ ਪੀਲ ਹੋ ਜਾਂਦੇ ਆ ਸਾਰੇ। ਆਪਾਂ ਪਿਆਜ਼ ਲੈ ਕੇ ਆਉਂਦੇ ਆ, ਉਹ ਛਿਲਕਾ ਲਾ ਦਿੰਦੇ। ਹਾਂਜੀ, ਪਾਈਨਐਪਲ ਲੈ ਕੇ ਆਉਂਦੇ ਆ, ਉਹਦਾ ਵੀ ਛਿਲਕਾ ਲੈ ਜਾਂਦਾ। ਅਵੋਕਾਡੋ ਹੈ ਨਾ, ਲਾਈਕ ਕੀ ਕਹਿੰਦੇ ਨੇ, ਕੇਲੇ। ਹੁਣ ਕੇਲਾ ਹੈ ਹੀ ਨਹੀਂ ਹੈ ਲਿਸਟ ਦੇ ਵਿੱਚ, ਹੋਣਾ ਚਾਹੀਦਾ। ਹਾਂਜੀ, ਕੇਲੇ ਦੇ ਉੱਤੇ ਛਿਲਕ ਹੁੰਦੀ ਆ, ਸੋ ਉਹ ਤਾਂ ਆਪਾਂ ਪੀਲ ਕਰਕੇ ਅੰਦਰੋਂ ਹੀ ਖਾਣਾ ਹੁੰਦਾ। ਸੋ ਉਹਦਾ ਉਨਾ ਪੈਸਟੀਸਾਈਡਸ ਦਾ ਅਸਰ ਨਹੀਂ ਹੁੰਦਾ ਫਿਰ ਕੇਲੇ ਦੇ ਵਿੱਚ। ਇਟ ਮੇਕਸ ਸੋ ਮਚ ਸੈਂਸ ਡਾਕਟਰ ਝੱਜ, ਇਟ ਮੇਕਸ ਸੋ ਮਚ ਸੈਂਸ ਕਿ ਜਿਹੜੀ ਚੀਜ਼ ਪੀਲ ਹੋ ਸਕਦੀ ਆ, ਜੇ ਉਹ ਨਾਨ ਆਰਗੈਨਿਕ ਵੀ ਹੈਗੀ ਆ, ਦੈਟਸ ਓਕੇ, ਕਿਉਂਕਿ ਤੁਸੀਂ ਉਹਦਾ ਛਿਲਕਾ ਲਾਇਆ ਤੇ ਅੰਦਰੋਂ ਚੀਜ਼ ਖਾਧੀ। ਹਾਂਜੀ, ਉਹ ਅੰਦਰ ਵਾਲੀ ਚੀਜ਼ ਦੇ ਵਿੱਚ ਪੈਸਟੀਸਾਈਡਸ ਇੰਨੇ ਨਹੀਂ ਗਏ ਹੋਏ, ਰਾਈਟ। ਐਂਡ ਜਿਹੜੀ ਚੀਜ਼ ਦਾ ਆਪਾਂ ਛਿਲਕਾ ਨਹੀਂ ਲਾ ਸਕਦੇ, ਉਹ ਆਰਗੈਨਿਕ ਲੈ ਆਓ, ਕਿਉਂਕਿ ਉਹਦਾ ਛਿਲਕਾ ਨਹੀਂ ਲਿਆ, ਉਹ ਪੈਸਟੀਸਾਈਡਸ ਸਿੱਧੇ ਤੁਹਾਡੇ ਅੰਦਰ ਜਾਣੇ। ਜੇ ਘੱਟ ਹੋਣਗੇ ਪੈਸਟੀਸਾਈਡਸ ਤਾਂ ਬੈਟਰ ਹੈ। ਪਰ ਜਿਹੜਾ ਵੀ ਕੋਈ ਛਿੱਲਣ ਵਾਲਾ ਵੀ ਹੋਵੇ ਜਾਂ ਆਪਾਂ ਕੁਛ ਚੀਜ਼ ਕੱਟਦੇ ਆ, ਹੈ ਨਾ, ਉਹ ਵੀ ਆਪਾਂ ਨੂੰ ਪਹਿਲਾਂ ਵਾਸ਼ ਕਰਕੇ ਕੱਟਣੀ ਚਾਹੀਦੀ ਆ। ਉਹ ਵੀ ਦੱਸੋ ਜੀ, ਵੀ ਵਾਸ਼ ਕਰਨ ਦਾ ਸਹੀ ਤਰੀਕਾ ਕੀ ਆ? ਜਦੋਂ ਆਪਣਾ COVID-19 ਪੈਂਡੈਮਿਕ ਹਿੱਟ ਹੋਇਆ ਨਾ, ਉਦੋਂ ਬੜੇ ਲੋਕਾਂ ਨੂੰ ਸੀਗਾ ਕਿ ਪ੍ਰੋਪਰ ਵਾਸ਼ ਕੀਤਾ ਜਾਵੇ। ਉਦੋਂ ਏਦਾਂ ਲੱਗਦਾ ਸੀਗਾ ਵੀ ਵਾਇਰਸ ਦੀ ਜਿਹੜੀ ਇਨਫੈਕਸ਼ਨ ਆ ਫੂਡ ਦੇ ਵਿੱਚੋਂ ਵੀ ਆ ਜਾਣੀ। ਉਦੋਂ ਬਹੁਤ ਸਾਰੇ ਲੋਕਾਂ ਨੇ ਵਿਨੇਗਰ ਦੇ ਵਿੱਚ ਧੋਣੇ ਸ਼ੁਰੂ ਕਰਤਾ, ਫਰੂਟਸ ਨੂੰ, ਵੈਜੀਟੇਬਲਸ ਨੂੰ, ਹੈ ਨਾ। ਕੀ ਸਹੀ ਤਰੀਕਾ ਵਾ ਵਾਸ਼ ਕਰਨ ਦਾ? ਹਾਂਜੀ, ਤੁਸੀਂ ਸਿੰਕ ਭਰ ਲਓ ਪਾਣੀ ਦਾ, ਵਿੱਚ ਵਿਨੇਗਰ ਪਾ ਲਓ। ਸੋ ਜੇ 4 ਪਾਰਟਸ ਤੁਸੀਂ ਪਾਣੀ ਪਾ ਲਓ, 1 ਪਾਰਟ ਤੁਸੀਂ ਪਾ ਲਓ ਵਿਨੇਗਰ ਦਾ। ਉਹਦੇ 'ਚ ਸਾਰੇ ਫਰੂਟਸ, ਵੈਜੀਟੇਬਲਸ, ਜਿਹੜਾ ਕੁਛ ਤੁਸੀਂ ਸਿੱਟੋ। ਲੈਟ ਇਟ ਸੋਕ ਫॉर 20 ਮਿੰਟਸ। ਫਿਰ ਜਿਹੜੇ ਥੋੜ੍ਹੇ ਜਿਹੇ ਲਾਈਕ ਆਲੂ ਆ ਔਰ ਕੈਰਟਸ ਆ ਜਾਂ ਸੈਲਰੀ ਆ, ਯੂ ਕੈਨ ਟੇਕ ਅ ਬਰਸ਼ ਐਂਡ ਸਕਰਬ ਆਫ ਦ ਫਿਲਮ, ਹੈ ਨਾ। ਐਪਲ 'ਤੇ ਵੀ ਜਿਹੜੇ ਇੱਦਾਂ ਸਟਰੋਂਗ ਹੁੰਦੇ ਆ, ਜਿਹੜੇ ਬੇਰੀਜ਼ ਹੁੰਦੀਆਂ ਉਹ ਤਾਂ 1 ਮਿੰਟ 'ਚ ਫਿਸ ਜਾਂਦੀ ਹੈ ਨਾ, ਪਰ ਜਿਹੜੇ ਥੋੜ੍ਹੇ ਜਿਹੇ ਸਟਰੋਂਗ ਵੈਜੀਟੇਬਲਸ ਜਾਂ ਫਰੂਟ ਹੁੰਦੇ ਆ, ਉਹਦੇ ਯੂ ਕੈਨ ਸਕਰਬ ਦਮ ਵਿਥ ਈਵਨ ਅ ਸਕਰਬ। ਦੇ ਆਲਸੋ ਸੇ ਜੇ ਤੁਸੀਂ ਬੇਕਿੰਗ ਸੋਡਾ ਐਡ ਕਰੋ, ਉਹਦੇ ਨਾਲ ਥੋੜ੍ਹਾ ਜਿਹਾ ਫਿਜ਼ੀ ਹੋ ਜਾਂਦਾ, ਉਹਦੇ ਨਾਲ ਜ਼ਿਆਦਾ ਲੈਂਦੇ ਆ। ਸਟੱਡੀਜ਼ ਸ਼ੋ 96% ਆਫ ਪੈਸਟੀਸਾਈਡਸ ਔਨ ਦੀ ਆਊਟਸਾਈਡ ਜਿਹੜੀ ਫਿਲਮ ਹੁੰਦੀ ਆ, ਉਹ ਵਿਨੇਗਰ, ਵਾਟਰ ਅਤੇ ਬੇਕਿੰਗ ਸੋਡਾ ਨਾਲ 96% ਚਲ ਜਾਂਦੀ। ਹਾਂਜੀ, ਸੋ ਭਾਵੇਂ ਤੁਸੀਂ ਔਰਗੈਨਿਕ ਲੈਂਦੇ ਆ ਜਾਂ ਨਾਲ ਲੈਂਦੇ ਹੋ, ਹਮੇਸ਼ਾ ਤੁਸੀਂ ਹਰੇਕ ਫਰੂਟ ਜਾਂ ਵੈਜੀਟੇਬਲ ਪਹਿਲਾਂ ਵਾਸ਼ ਕਰਨਾ। ਹੁਣ ਕਈ ਆਪਾਂ ਸਬਜ਼ੀਆਂ ਬਣਾਉਂਦੇ ਆ, ਆਪਾਂ ਪਹਿਲਾਂ ਕੱਟ ਕੇ ਰੱਖ ਲੈਂਦੇ ਆ, ਬਾਅਦ 'ਚੋਂ ਵਾਸ਼ ਕਰਦੇ ਆ, ਪਰ ਜਿਹੜਾ ਪੈਸਟੀਸਾਈਡਸ ਬਾਹਰ ਲੱਗਿਆ ਸੀਗਾ ਉਹ ਹੁਣ ਅੰਦਰ ਵੀ ਕੰਟੈਮੀਨੇਸ਼ਨ, ਨਾਈਫ ਦੇ ਨਾਲ ਅੰਦਰ ਵੀ ਚਲਾ ਗਿਆ। ਹਾਂਜੀ, ਸੋ ਤੁਹਾਨੂੰ ਚਾਹੀਦਾ ਵੀ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖੋ, ਫਿਰ ਸਬਜ਼ੀ ਕੱਟੋ। ਫਿਰ ਭਾਵੇਂ ਤੁਸੀਂ ਬਾਅਦ 'ਚੋਂ ਵੀ ਵਾਸ਼ ਕਰ ਲਓ ਇੱਕ ਵਾਰੀ, ਬਟ ਪਹਿਲਾਂ ਜ਼ਰੂਰ ਕਰੋ ਵੀ ਉਹ ਕੰਟੈਮੀਨੇਸ਼ਨ ਹਰੇਕ ਪੀਸ 'ਤੇ ਨਾ ਜਾਵੇ ਫਿਰ। ਸੋ ਵਿਨੇਗਰ ਐਂਡ ਵਾਟਰ ਦਾ ਸਿੰਕ ਭਰ ਲਿਆ। ਜੇ 4 ਪੋਰਸ਼ਨਸ ਆਫ ਵਾਟਰ ਹੈਗਾ ਤਾਂ 1 ਪੋਰਸ਼ਨ ਆਫ ਵਿਨੇਗਰ ਪਾ ਲੈਣਾ ਉਹਦੇ ਵਿੱਚ। ਹਾਂਜੀ, ਐਂਡ ਬੇਕਿੰਗ ਸੋਡਾ ਕਿੰਨਾ ਕੁ ਪਾਉਣਾ ਜੀ? ਜਿੰਨਾ ਕੁ ਤੁਹਾਨੂੰ ਲੱਗਦਾ। ਜਸਟ 1 ਸਪੂਨ ਔਰ ਸਮਥਿੰਗ। ਹਾਂਜੀ, 1 ਸਪੂਨ, ਮੇਬੀ ਲਾਈਕ ਜਸਟ ਸਪ੍ਰਿੰਕਲ ਇਟ ਔਨ, ਹੈ ਨਾ। ਉਹ ਬਾਕਸ ਵਿੱਚ ਆਉਂਦਾ, ਜਸਟ ਸਪ੍ਰਿੰਕਲ ਇਟ ਔਨ ਐਂਡ ਸੀ ਥੋੜ੍ਹਾ ਜਿਹਾ ਫਿਜ਼ੀ ਹੋਣ ਲੱਗ ਜਾਂਦਾ। ਸੋ 96% ਆਫ ਪੈਸਟੀਸਾਈਡਸ ਲੈ ਜਾਂਦੇ ਆ। ਹਾਂਜੀ, ਜਿਹੜੇ ਬਾਹਰਲੇ ਪਾਸੇ ਹੁੰਦੇ ਆ, ਜਿਹੜੇ ਅੰਦਰ ਆਲਰੇਡੀ ਅਬਜ਼ੋਰਬ ਹੋਏ ਹੁੰਦੇ ਆ, ਉਹਨਾਂ ਦਾ ਮੈਂ ਕੁਛ ਨਹੀਂ ਕਹਿ ਸਕਦੀ, ਪਰ ਸਟੱਡੀ ਸ਼ੋ ਜਿਹੜੇ ਬਾਹਰਲੇ ਪਾਸੇ ਹੁੰਦੇ ਆ। ਬਟ ਆਹ ਟਿਪ ਵੀ ਤੁਹਾਡੀ ਬਹੁਤ ਵਧੀਆ ਜੀ, ਕਿ ਜਿਹੜਾ ਵੈਜੀਟੇਬਲ ਆ ਉਹਨੂੰ ਕੱਟਣ ਤੋਂ ਪਹਿਲਾਂ ਵੀ ਧੋ ਲਓ। ਹਾਂਜੀ, ਕਿਉਂਕਿ ਜਿਹੜਾ ਉਹਦਾ ਪੈਸਟੀਸਾਈਡ ਆ ਉਹ ਨਾਈਫ ਦੇ ਥਰੂ ਇਨਸਾਈਡ ਵੀ ਚਲਿਆ ਜਾਣਾ ਵਾ। ਜਦੋਂ ਉਹਨੂੰ ਬਿਨਾਂ ਧੋਤੇ ਆਪਾਂ ਕੱਟਾਂਗੇ ਤਾਂ ਆਲਰੇਡੀ ਅੰਦਰ ਜਾ ਚੁੱਕਿਆ ਪੈਸਟੀਸਾਈਡ 100%। ਜੇ ਉਹਨੂੰ ਪਹਿਲਾਂ ਧੋ ਲਾਂਗੇ ਤਾਂ ਪੈਸਟੀਸਾਈਡ ਨਿਕਲ ਗਿਆ, ਉਸ ਤੋਂ ਬਾਅਦ ਦੁਬਾਰਾ ਫੇਰ ਧੋ ਲਓ। ਹਾਂਜੀ, ਐਗਜ਼ੈਕਟਲੀ। ਹਾਂਜੀ, ਕਿਉਂਕਿ ਆਪਾਂ ਜ਼ਿਆਦਾ ਇੱਦਾਂ ਹੀ ਕਰਦੇ ਹਾਂ, ਆਪਾਂ ਸਬਜ਼ੀ ਪਹਿਲਾਂ ਕੱਟ ਲੈਂਦੇ ਹਾਂ, ਫਿਰ ਵਾਸ਼ ਕਰਦੇ ਹਾਂ, ਹੈ ਨਾ, ਆਪਣੀ ਕਮਿਊਨਿਟੀ ਜਿੱਦਾਂ ਹੈਗਾ। ਤੇ ਜੇ ਇੱਦਾਂ ਦੀ ਕੋਈ ਸਬਜ਼ੀ ਹੈ, ਜਿਵੇਂ ਹੁਣ ਆਪਣੇ ਗੋਭੀ ਆ ਜਾਂ ਬਰੋਕਲੀ ਆ, ਹੈ ਨਾ, ਇਹਦੇ 'ਚ ਬਹੁਤ ਇੰਟ੍ਰਿਕੇਟ ਪੀਸਿਸ ਹੁੰਦੇ ਆ, ਇਹਦੇ ਵਿੱਚ ਬਹੁਤ ਪੈਸਟੀਸਾਈਡ ਹੁੰਦਾ। ਸੋ ਜਿਹੜੇ ਉਹ ਹੁੰਦੇ ਉਹ ਜ਼ਿਆਦਾ ਚਿਰ ਸੋਕ ਕਰਕੇ ਰੱਖੋ, ਉਹਨੂੰ ਲਾਈਕ ਪਾਣੀ 'ਚ ਮੁੱਦਾ ਪਾ ਕੇ ਰੱਖ ਲਓ ਐਂਡ ਜਸਟ ਲੈਟ ਇਟ ਸੋਕ। ਤੁਸੀਂ ਨੋਟ ਕਰੋਗੇ ਵੀ ਕਿੰਨਾ ਗੰਦ ਵਿੱਚੋਂ ਨਿਕਲਦਾ। ਹਾਂਜੀ, ਕਿਉਂਕਿ ਆਪਾਂ ਮਾੜੀ ਜਿਹੀ ਸਬਜ਼ੀ ਧੋ ਕੇ ਉਦੋਂ ਬਣਾ ਲੈਂਦੇ ਆ, ਹੈ ਨਾ, ਆਪਾਂ ਕਦੇ ਸੋਕ ਕਰਕੇ ਨਹੀਂ ਰੱਖਦੇ ਵੀ ਉਹਦੇ 'ਚੋਂ ਕੈਮੀਕਲ ਕਿੰਨੇ ਨਿਕਲਦੇ ਆ। ਹਾਂਜੀ, ਮੇਕ ਸੈਂਸ। ਡਾਕਟਰ ਝੱਜ, ਇੱਕ ਮੈਨੂੰ ਇੱਥੇ ਸਵਾਲ ਆਇਆ, ਸਾਡੇ ਲਿਸਨਰ ਨੇ ਪਰਮਵੀਰ ਕਰੇਵਾਲ ਜੀ, ਉਹ ਪੁੱਛ ਰਹੇ ਨੇ, ਉਹ ਕਹਿੰਦੇ ਆਰਗੈਨਿਕ ਵੈਜੀਟੇਬਲ ਤੇ ਫਰੂਟ ਜਿਹੜਾ ਹੈਗਾ ਉਹ ਕੰਪੇਅਰ ਟੂ ਨਾਨ ਆਰਗੈਨਿਕ ਛੇਤੀ ਖਰਾਬ ਹੋ ਜਾਂਦਾ? ਹਾਂਜੀ, ਹੋ ਸਕਦਾ। ਸੋ ਤੁਸੀਂ ਇਮੈਜਿਨ ਕਰੋ, ਐਪਲ ਆ, ਇੱਕ ਆਰਗੈਨਿਕ ਆ ਅਤੇ ਇੱਕ ਨਾਨ ਆਰਗੈਨਿਕ ਆ। ਨਾਨ ਆਰਗੈਨਿਕ ਵਾਲੇ 'ਤੇ ਬਹੁਤ ਜ਼ਿਆਦਾ ਸਪਰੇਅ ਕੀਤੀ ਹੁੰਦੀ ਆ,
ਉਹਦੇ ਤੇ ਜਿਹੜਾ ਫਿਲਮ ਹੁੰਦੀ ਆ ਕਾਫੀ ਥਿਕ ਹੁੰਦੀ ਆ ਸੋ ਜਿਹੜਾ ਪੈਸਟੀਸਾਈਡਸ ਆਪਾਂ ਕਹਿੰਦੇ ਆ ਉਹ ਜ਼ਿਆਦਾ ਉਹਦੇ ਤੇ ਸਪਰੇ ਕੀਤੇ ਹੁੰਦੇ ਆ ਉਹ ਪ੍ਰੋਟੈਕਟ ਕਰਦਾ ਫਰੂਟ ਨੂੰ ਬਟ ਫੂਡ ਸ਼ੁੱਡ ਗੋ ਬੈਡ ਇੱਦਾਂ ਨਹੀਂ ਹੈ ਨਾ ਲਾਈਕ ਇਟਸ ਨਾਰਮਲ ਫॉर ਫੂਡ ਟੂ ਗੋ ਬੈਡ ਸੋ ਫੂਡ ਸਪੋਇਲਸ ਦੈਟਸ ਅ ਗੁੱਡ ਥਿੰਗ ਦੈਟ ਮੀਨਸ ਦ ਫੂਡ ਸ਼ੁੱਡ ਬੀ ਗੁੱਡ ਆਪਾਂ ਪਹਿਲਾਂ ਖਾ ਲਈਏ ਖਰਾਬ ਹੋਣ ਤੋਂ ਪਹਿਲਾਂ ਹਾਂਜੀ ਵੀ ਆਪਾਂ ਨਾਨ ਆਰਗੈਨਿਕ ਲੈ ਕੇ ਆਵਾਂਗੇ ਵੀ ਜ਼ਿਆਦਾ ਚਿਰ ਫ੍ਰਿਜ 'ਚ ਠੀਕ ਰਹਿੰਦਾ ਪਰ ਆਪਣੇ ਸਿਹਤ ਨੂੰ ਉਹ ਹਾਂਜੀ ਅਸਰ ਕਰੂ ਆਰਗੈਨਿਕ ਫਰੂਟ ਤੇ ਵੈਜੀਟੇਬਲ ਕੰਪੇਅਰ ਟੂ ਨਾਨ ਆਰਗੈਨਿਕ ਹੈਲਥੀਅਰ ਨੇ ਸੋ ਨਿਊਟ੍ਰੀਸ਼ਨਲੀ ਜੇ ਆਪਾਂ ਦੇਖੀਏ ਹੈ ਨਾ it's not healthier with the nutrients in it. ਜਿਹੜੇ nutrients organic ਚ ਵੀ ਆ ਉਹ non-organic fruit ਵਿੱਚ ਵੀ ਆ but the difference is non-organic ਵਾਲੇ ਚ ਜ਼ਿਆਦਾ pesticide spray ਕੀਤੀ ਹੁੰਦੀ ਆ ਉਹਦੇ ਆਪਣੇ health ਤੇ ਬਹੁਤ negative ਅਸਰ ਆਉਂਦਾ so I would say all in all yes organic is healthier but the same nutrients exist in both fruits that just the pesticides are not good for us ਕੀ ਅਸਰ ਪੈਂਦਾ ਜੀ ਪੈਸਟੀਸਾਈਡਸ ਹਰਬੀਸਾਈਡ ਫਰਟੀਲਾਈਜ਼ਰਸ ਇਹ ਹਿਊਮਨ ਬੋਡੀ ਨੂੰ ਕਿਵੇਂ ਇਫੈਕਟ ਕਰਦੇ ਆ ਹਾਂਜੀ so in many cases so just short term toxicity ਹੋਵੇ ਹਨਾ it could be nausea it could be vomiting it can be dizziness it could be diarrhea headache fatigue weakness headache fatigue weakness ਆਪਣੇ ਹਰੇਕ ਨੂੰ ਹੁੰਦੀ ਰਹਿੰਦੀ ਆ ਹਨਾ so it could be partially that but long term when the way pesticides start building up in our body that's when problems cause so a lot of cancers are linked to pesticides or sprays solvents hanji hormonal imbalances ਹੁਣ ਤੁਸੀਂ ਅੱਜ ਕੱਲ੍ਹ ਦੇਖੋ infertility ਦਾ ਕਿੰਨਾ business ਚੱਲਦਾ ਕਿਉਂਕਿ there's so many young couples who are having a hard time getting pregnant ਜਿਹੜੇ ਇਹ ਉਹਦੇ ਵਾਸਤੇ ਪੈਸਟੀਸਾਈਡਸ ਰਿਸਪੌਂਸਿਬਲ ਹੁੰਦੇ ਨੇ ਕਿਉਂਕਿ ਇਹ ਹਾਰਮੋਨ ਡਿਸਰਪਟਰ ਆ ਆਪਣੇ ਹਾਰਮੋਨਸ ਕੰਪਲੀਟਲੀ ਚੇਂਜ ਕਰਦੇ ਆ so then if our hormones are off we can't conceive ਹਾਂਜੀ we can't conceive so fertility issues both on the neurological disorders is a big thing especially ਜਦੋਂ ਆਪਾਂ ਬੱਚਿਆਂ 'ਚ ਦੇਖੀਏ so ਅੱਛਾ ਜੀ ਹੁਣ ਅੱਜ ਕੱਲ੍ਹ ਬੱਚਿਆਂ ਨੂੰ behavioral issues learning disabilities attention deficit disorder autism ਆਪਣੀ ਕਮਿਊਨਿਟੀ 'ਚ ਕਿੰਨਾ ਵਧਿਆ ਹੋਇਆ ਇਹ ਕਾਹਤੋਂ ਵਧਿਆ ਹੋਇਆ ਇਹ ਫੂਡ ਕਰਕੇ ਵੱਧਦਾ ਹੋਰ ਕੁਛ ਤਾਂ ਨਹੀਂ difference you know say kids now versus kids 20 years ago hana what's the difference kids are eating different foods there's more sprays there's more solvents there's more chemicals in foods hana so kids ਦੀ ਵੀ ਜਿਹੜੀ ਆ neurological disorders ਹੁੰਦੀ ਆ ਇਹ 100% food ਕਰਕੇ ਹੁੰਦੀਆਂ it's not a genetic thing genetics only accounts for 10% of cases 90% is diet, lifestyle, environmental. Oh, okay. Hanji. So these affect a lot of children. Ajkal, I think many patients or many people listening can relate to children being sick at an early age, है ना? If your mother is not healthy during pregnancy, ja ode pesticide level high, in 2 to 4 years after giving birth to her child will get some type of neurological disorder. ਜੇ ਮਦਰ ਦੇ ਵਿੱਚ ਪੈਸਟੀਸਾਈਡ ਲੈਵਲ ਹਾਈ ਆ ਤਾਂ ਬੱਚੇ ਦਾ ਹੋਊਗੀ ਪ੍ਰੋਬਲਮ ਹਾਂਜੀ 2 ਤੋਂ 4 ਸਾਲਾਂ ਦੇ ਵਿੱਚ ਹਾਂਜੀ ਯਾ ਸੋ ਯੂਜੂਅਲੀ ADHD ਪਹਿਲਾਂ ਹੁੰਦਾ ਪਰ ਅੱਜ ਕੱਲ੍ਹ ਆਟਿਜ਼ਮ ਵੀ ਬਹੁਤ ਕਾਮਨ ਆ ਹਾਂਜੀ ਸੋ ਨਾਓ ਦ ਕੁਐਸਚਨ ਇਜ਼ ਹਨਾ ਵੀ how do we ਆਪਾਂ ਸਾਰੇ ਖਾਂਦੇ ਆ ਨਾਨ ਆਰਗੈਨਿਕ ਖਾਂਦੇ ਆ ਆਪਣੇ ਸਾਰੇ ਅੱਜ ਕੱਲ੍ਹ ਤੋਂ ਇਹ ਪ੍ਰੋਬਲਮਸ ਹੁੰਦੀਆਂ how come ਡਿਫਰੈਂਟ ਕਿਉਂ ਨੇ ਹਾਂਜੀ ਜੇ ਸਪੋਜ਼ ਮੇਰੇ 'ਚ ਜ਼ਿਆਦਾ ਹੋਗੀ ਮੇਬੀ ਤੁਹਾਡੇ 'ਚ ਘੱਟ ਆ ਉਹ ਕਿਉਂ ਆ ਹਾਂਜੀ ਇਹਦਾ ਮਤਲਬ ਤੁਹਾਡੀ ਬਾਡੀ ਡੀਟੌਕਸ ਨਹੀਂ ਕਰਦੀ ਓਕੇ ਤੁਹਾਡੀ ਲਿਵਰ ਬਲੌਕਡ ਆ ਤੁਹਾਡੀ ਕਿਡਨੀਜ਼ ਨਹੀਂ ਠੀਕ ਚੰਗੀ ਤਰ੍ਹਾਂ ਕੰਮ ਕਰਦੀਆਂ ਸੋ ਦੋਜ਼ ਆਰ ਦ 2 organs that really need to be healthy for any type of detox kidney and liver ਹਾਂਜੀ ਸੋ ਹੁਣ ਜੇ ਤੁਸੀਂ ਮੈਨੂੰ ਕਹਤਾ ਮੇਰੇ ਫੈਟੀ ਲਿਵਰ ਆ ਜੇ ਤੁਸੀਂ ਪੈਸਟੀਸਾਈਡ ਵਾਲਾ ਖਾਂਦੇ ਆ ਤੁਹਾਡੇ ਲਿਵਰ ਨੇ ਡੀਟੌਕਸ ਨਹੀਂ ਕਰਨਾ ਉਹ ਕੈਮੀਕਲ ਤੁਹਾਡੇ ਬਾਡੀ 'ਚ ਬਾਹਰ ਨਹੀਂ ਜਾਣੇ ਉਹਨਾਂ ਨੇ ਸਟੋਰ ਕਰੀ ਜਾਣੇ ਆ ਹੈ ਨਾ there's 3 things that we need that are so important for detox. One is drinking enough water. Okay. So drinking enough water so we're urinating the toxins out. One is we ਆਪਾਂ ਨੂੰ ਕਬਜ਼ ਨਾ ਰਹੇ ਜੇ ਕਬਜ਼ ਦੀ ਪ੍ਰੋਬਲਮ ਔਰ ਟੌਕਸਿਨ ਨਹੀਂ ਨਿਕਲਦੇ ਉਹ ਟੌਕਸਿਨ ਆਪਣੇ ਵਿੱਚ ਹੀ ਰਹਿੰਦੇ ਆ we keep absorbing them over and over again ਹੈ ਨਾ so we have to make sure our bowel movements are working good we are well hydrated so our kidney function works good and we're releasing the toxins and we're sweating ਹੁਣ ਜੇ ਆਪਾਂ ਐਕਸਰਸਾਈਜ਼ ਕਰਦੇ ਆ ਤਾਂ ਸਵੈਟ ਆਉਂਦਾ ਹਾਂਜੀ ਆਪਾਂ ਨੂੰ ਪਸੀਨਾ ਆਉਂਦਾ we're able to sweat ਉਹ ਸਵੈਟ ਵਿੱਚ ਵੀ ਟੌਕਸਿਨ ਨਿਕਲਦੇ ਆ ਜੇ ਉਹੀ 3 ਚੀਜ਼ਾਂ ਆਪਣੀਆਂ ਨਹੀਂ ਕੰਮ ਕਰਦੀਆਂ ਉਹ ਟੌਕਸਿਨ ਹੌਲੀ ਬਿਲਡ ਅਪ ਹੋ ਜਾਂਦੇ ਹਾਂਜੀ ਸੋ ਜੇ ਇੱਕ ਪਰਸਨ ਹੈਗਾ ਉਹਨੂੰ ਪ੍ਰੋਬਲਮਸ ਆਉਂਦੀਆਂ ਦੂਸਰਾ ਨਹੀਂ ਉਹਦਾ ਮਤਲਬ ਉਹਨਾਂ ਦੇ ਲਾਈਫ ਸਟਾਈਲ 'ਚ ਫਰਕ ਹੈਗਾ ਵਨ ਇਜ਼ ਹੈਲਥੀਅਰ ਵਨ ਇਜ਼ ਨਾਟ ਸੋ ਫੋਰ ਇੰਸਟੈਂਸ ਜਿਨ੍ਹਾਂ ਨੂੰ ਫੈਟੀ ਲਿਵਰ ਆ ਉਹਨਾਂ ਦਾ ਕੁਛ ਨਹੀਂ ਮੈਟਾਬੋਲਾਈਜ਼ ਹੁੰਦਾ ਲਿਵਰ ਦੇ ਵਿੱਚੋਂ ਸਪੈਸ਼ਲੀ ਟੌਕਸਿਨਸ then you have a lot of issues with toxins ਟੌਕਸਿਨਸ ਨੂੰ ਬਾਡੀ ਤੋਂ ਰਿਮੂਵ ਕਰਨ ਵਾਸਤੇ ਕੋਈ ਵਿਟਾਮਿਨਸ ਹੈਗੇ ਆ ਜਿਹੜੇ ਮਤਲਬ ਬਾਡੀ ਕੋਲ ਹੋਣੇ ਚਾਹੀਦੇ ਨੇ ਹਾਂਜੀ ਸੋ ਨੈਚੁਰਲੀ ਆਪਣੀ ਲਿਵਰ ਗਲੂਟਾਥਾਇਨ ਬਣਾਉਂਦੀ ਆ
ਜਿਨ੍ਹਾਂ ਦੀ ਬਾਡੀ ਹੈਲਥੀ ਨਹੀਂ ਜਾਂ ਉਹਨਾਂ ਦੇ ਲਿਵਰ ਨਹੀਂ ਕੰਮ ਕਰਦੀ ਔਰ they're not able to detox properly, ਉਹਨਾਂ ਦੇ ਵਿੱਚ ਗਲੂਟੋਥਾਇਓਨ ਘੱਟ ਹੁੰਦਾ। ਓਕੇ ਸੋ ਗਲੂਟੋਥਾਇਓਨ ਜਿਹਨੂੰ ਆਪਾਂ ਵਿਟਾਮਿਨ ਸੀ ਬਾਰੇ ਸੋਚਦੇ ਹਾਂ ਨਾ, ਵੀ ਥਿੰਕ ਐਂਟੀਆਕਸੀਡੈਂਟ ਆ, ਹੈ ਨਾ। ਜਿਹੜਾ ਗਲੂਟੋਥਾਇਓਨ ਆ, ਇਟ ਇਜ਼ ਲਾਈਕ 10,000 ਟਾਈਮਸ ਸਟਰੋਂਗਰ ਦੈਨ ਵਿਟਾਮਿਨ ਸੀ। ਇਹ ਵੀ ਇੱਕ ਤਰ੍ਹਾਂ ਦਾ ਐਂਟੀਆਕਸੀਡੈਂਟ ਹੁੰਦਾ। ਜਦੋਂ ਆਪਾਂ ਲੈਂਦੇ ਹਾਂ ਜਾਂ IV ਥਰੂ ਲੈਂਦੇ ਹਾਂ, ਕੋਈ ਫਾਰਮ ਵਿੱਚੋਂ ਲੈਂਦੇ ਹਾਂ, ਇਹਦੇ ਨਾਲ ਕੀ ਹੁੰਦਾ, ਆਪਣੇ ਸਾਰੇ ਔਰਗਨ ਇੱਕ ਵਾਰੀ ਡੀਟੌਕਸ ਹੋ ਜਾਂਦੇ ਆ। ਆਪਣੀ ਲਿਵਰ ਡੀਟੌਕਸ ਹੋ ਜਾਂਦੀ, ਕਿਡਨੀ, ਹਾਰਟ, ਲੰਗ, ਡਾਈਜੈਸਟਿਵ ਟਰੈਕਟ, ਕੋਈ ਵੀ ਟੌਕਸਿਨਸ ਕਿਤੇ ਵੀ ਹੋਵੇ, ਇਹਨੇ ਖਿੱਚ ਲੈਣਾ ਬਲੱਡ ਸਟਰੀਮ ਵਿੱਚੋਂ ਤੇ ਡੀਟੌਕਸ ਇਟ। ਯਾ, ਸੋ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ, ਡੀਟੌਕਸ ਨਹੀਂ ਹੁੰਦੇ or problems ਸ਼ੁਰੂ ਹੋਣ ਲੱਗ ਗਈਆਂ, then this is a really good vitamin for them. ਹਾਂਜੀ। ਕੁਛ ਹੋਰ ਦੱਸਣਾ ਚਾਹੁੰਦੇ ਹੋ ਆਰਗੈਨਿਕ ਨਾਨ ਆਰਗੈਨਿਕ ਫੂਡ ਬਾਰੇ? ਹਾਂਜੀ, ਸੋ ਕਈ ਪੇਸ਼ੈਂਟਸ ਕਹਿ ਦਿੰਦੇ ਡੇਅਰੀ ਆਰਗੈਨਿਕ ਹੋਣੀ ਚਾਹੀਦੀ ਹੈ ਜਾਂ ਨਾਨ ਆਰਗੈਨਿਕ, ਹੈ ਨਾ। I always say get organic. There are certain steroids and antibiotics that they cannot put in organic. Okay. ਹਾਂਜੀ, in organic milk or in organic like livestock, ਹੈ ਨਾ। Whereas ਜਿਹੜੇ ਦੂਸਰੇ ਹੁੰਦੇ ਆ conventional ਵਾਲੇ, they can inject a lot more things into the animal, so it produces more milk. Okay. So chemical wise, organic dairy is better than non. ਅੱਛਾ, what about ਜਿਹੜੇ packaged food products ਆਉਂਦੇ ਆ, for example ketchup? ਹਾਂਜੀ। for example ranch, ਇਹ processed foods ਨੇ, but ਇਹ ਵੀ organic non organic ਆਉਂਦੇ ਨੇ, so ਇਹਦੇ ਵਿੱਚ ਕਿਹੜਾ ਲਿਆ ਜਾਵੇ? ਸੋ ਜਿਵੇਂ ਹੁਣ ਟਮੇਟੋਜ਼ ਆ, ਹੈ ਨਾ, ਟਮੇਟੋਜ਼ ਆਪਣੇ ਡਰਟੀ ਡਜ਼ਨ ਵਿੱਚ ਆਏ, so ketchup is made out of tomatoes. First of all, you shouldn't be eating too much ketchup because it's processed and there's a lot of sugar in it. But a lot of the organic varieties, ਜਿਹੜੀਆਂ ਹੁੰਦੀਆਂ, ਉਹਨਾਂ 'ਚ sugar ਜ਼ਿਆਦਾ ਪਾਈ ਨਹੀਂ ਹੁੰਦੀ or ਬਿਲਕੁਲ sugar ਤੋਂ ਬਿਨਾਂ ਹੁੰਦੀਆਂ. But I would recommend organic ketchup. ਹੁਣ ਜਿਹੜਾ ranch is also a dairy product. There's also a lot of other things that go into it, but because it's dairy, I would recommend getting the organic versus the non-organic, ਹੈ ਨਾ? But just in general, ਆਪਾਂ ਨੂੰ packaged food ਇੰਨਾ ਖਾਣਾ ਨਹੀਂ ਚਾਹੀਦਾ. There's a lot of side effects, ਹੈ ਨਾ। ਕੋਈ ਵੀ ਚੀਜ਼ process ਕੀਤੀ ਹੋਵੇ that stays on the shelf for that long cannot be that good for our body, ਹੈ ਨਾ। ਹੁਣ ਕੈਚਅਪ ਵੀ ਕਿੰਨੇ ਸਾਲ ਪਈ ਰਹਿੰਦੀ ਆ, ਉਹਦਾ ਕੁਛ ਨਹੀਂ ਹੁੰਦਾ, doesn't get ਖਰਾਬ। ਜਿਹਦੀ ਸ਼ੈਲਫ ਲਾਈਫ ਘੱਟ ਹੈ, ਉਹ ਫੂਡ ਵਧੀਆ ਹੈ। ਹਾਂਜੀ, ਹੁਣ ਜਿਵੇਂ ਪੇਸ਼ੈਂਟ or ਕਲਾਇੰਟ, ਉਹ ਤੁਹਾਡੇ ਪੇਸ਼ੈਂਟ ਨੇ ਸਵਾਲ ਪੁੱਛਿਆ ਸੀ, organic versus non-organic, organic food ਛੇਤੀ ਖਰਾਬ ਹੋ ਜਾਂਦਾ। This is a good thing. We're living organs, है ना, organisms. We should be eating living things. We should not be eating dead things, है ना, or things that sit in a container for months and months and months. ਕਿਉਂਕਿ ਉਹਦਾ ਤੁਸੀਂ ਦੇਖ ਲਓ ਸਾਈਡ ਇਫੈਕਟ ਕੀ ਹੋਗਾ ਆਪਣੀ ਬਾਡੀ ਤੇ। ਐਬਸੋਲੂਟਲੀ। ਡਾਕਟਰ ਜੱਜ, ਬਹੁਤ ਵਧੀਆ ਇਨਫੋਰਮੇਸ਼ਨ ਤੁਸੀਂ ਅੱਜ ਦੇ ਕੇ ਚੱਲੇ ਹੋ, ਔਰ ਬੜੀ ਸਿੰਪਲ ਜੀ ਗੱਲਬਾਤ ਸਮਝਾਤੀ, ਹੈ ਨਾ। ਆਰਗੈਨਿਕ ਵਰਸਸ ਨਾਨ ਆਰਗੈਨਿਕ ਬੜੇ ਸਿੰਪਲ ਤਰੀਕੇ ਨਾਲ ਸਮਝ ਆ ਗਿਆ ਵੀ ਕਲੀਨ 15 ਤੇ ਡਰਟੀ ਡਜ਼ਨ ਕੀ ਹੁੰਦਾ। ਜਿਹਨੂੰ ਪੀਲ ਕਰ ਸਕਦੇ ਹੋ ਉਹ ਭਾਵੇਂ ਨਾਨ ਆਰਗੈਨਿਕ ਵੀ ਖਾ ਲਓ, ਜਿਹਨੂੰ ਪੀਲ ਨਹੀਂ ਕਰ ਸਕਦੇ ਉਹ ਆਰਗੈਨਿਕ ਹੀ ਖਾਓ, ਉਹ ਬੈਟਰ ਰਹੂਗਾ। ਐਂਡ ਅੱਛਾ, ਇੱਕ ਮੈਨੂੰ ਸਵਾਲ ਆਇਆ, what is A2 milk? P2 milk? Okay, so this is a type of milk. I'm not too familiar with it. A lot of people are saying that it's a healthier version. P2 ਹੈ ਕਿ A2 ਹੈ ਜੀ? ਇੰਨਾ ਚ ਕੁਛ ਵੀ ਇੱਦਾਂ ਹੈ। I think it's A2. Okay, A2. So I don't know enough about it. I say if you're going to drink milk, drink the regular milk. Make sure it's organic. Make sure it's full fat. Do not go to oat milk, almond milk, coconut milk. All of these have a lot of additives, preservatives, also a lot of thickeners that can also lead to cancers. Okay. ਜੇ ਤੁਸੀਂ ਦੁੱਧ ਪੀਣਾ, regular ਦੁੱਧ ਪੀਵੋ. Make sure it's full fat and make sure it's organic. ਹਾਂਜੀ, yeah. Okay, ਚਲੋ ਚੰਗਾ, ਸਾਨੂੰ ਸਵਾਲ ਆ ਗਿਆ ਐਂਡ ਜੇ ਵੀ ਪਤਾ ਲੱਗ ਗਿਆ। Dr. Ritu Jhaj, it's always a pleasure talking to you. Thank you so much for joining us. Of course. Thank you so much, Jaspreet. Thank you.